Ya. ਪਾੜਾ ਤਿਆਰ ਕਰ ਰਿਹਾ ਬੰਦਾ ਜਗ੍ਹਾ ਜਾ ਗਿਆ ਬੜਾ ਆਰਾਮ ਸਾਲਾ ਦੇ ਸਮਝ ਕੇ ਆਇਆ ਮੈਂ ਕੱਟਾ ਜਾ ਇਹ ਤੋਂ ਮੰਗਵਾਣੇ ਨੇ ਬਾਜੀ ਹੋ ਗਿਆ ਤਿਆਰ
ਮੇਰੇ ਕੋਲ ਵੀ ਪੱਕਾ ਪੱਕਾ ਨਾ ਆ ਤਾਰ ਬਣਾਈ ਮੇਰੀ ਜਾ ਉਤਾਰੇ ਲਾ ਦੇ ਨਾਲ ਐਕਸਲ ਉੱਤੇ ਰੱਖ ਕੇ ਨਾ ਨਾਲ ਕਿੱਥੋਂ ਲਿਆਈ ਆਏ ਤੇ ਕੱਢ ਲਿਆ ਸੁਣ इतनी स्मोक है यार बड़ा कुछ तो है ਉਹ ਸ਼ਾਹਰੁਖ ਤੁਹਾਨੂੰ ਪਤਾ ਕਿ ਟਮਾਟਰ ਬਣਾਉਣੀ ਆ ਉਹਦਾ ਕੈਸ਼ ਵੀ ਆਟਾ ਨਾਲ ਦੋ ਤਿੰਨ ਪਾਰਟੀਆਂ ਦਾ ਆਰਡਰ ਆ ਤੇ ਆਪਣਾ ਜਾਣਾ ਸਟਾਕ ਵਿੱਚ ਹਾਂ ਉਹਦਾ ਜਿਹੜਾ ਜਾਂਦਾ ਚਾਹ ਲੱਗਦਾ ਕੱਲ ਸਾਰੂ फोटो खिंच लेंगे 4